ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਹੈਡਲਾਈਨ ਕੈਨੇਡਾ ਦੇ ਵਿੱਚ। ਮੈਂ ਹਾਂ ਰੁਪਿੰਦਰ ਕੌਰ। ਹਾਲ ਹੀ ਵਿੱਚ ਕੈਨੇਡਾ ਦੀ ਫਲਾਈਟਸ ਵਿੱਚ ਸਿੱਖਾਂ ਨੂੰ 6 ਸੈਂਟੀਮੀਟਰ ਤੱਕ ਦੀ ਕਿਰਪਾਨ ਲਿਜਾਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਸਿੱਖ ਕਮਿਊਨਿਟੀ ਵਿੱਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ, ਪਰ ਕੁਝ ਵਰਗ ਨਾਰਾਜ਼ ਵੀ ਨਜ਼ਰ ਆ ਰਹੇ ਨੇ। ਇਸੇ ਸੰਬੰਧੀ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਵਰਲਡ ਸਿੱਖ ਆਰਗੇਨਾਈਜੇਸ਼ਨ ਆਫ ਕੈਨੇਡਾ ਦੇ ਲੀਗਲ ਕਾਉਂਸਲ ਬਲਪ੍ਰੀਤ ਸਿੰਘ, ਜਿਨ੍ਹਾਂ ਨੇ ਇਸ ਦੇ ਲਈ ਕਾਫੀ ਸਮੇਂ ਤੋਂ ਇੱਕ ਲੰਬੀ ਲੜਾਈ ਵੀ ਲੜੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੀਟੀਸੀ। ਸਤਿ ਸ਼੍ਰੀ ਅਕਾਲ ਜੀ। ਬਲਪ੍ਰੀਤ ਜੀ, ਜਿਵੇਂ ਮੈਂ ਗੱਲ ਕੀਤੀ ਕਿ ਹੁਣ ਕੈਨੇਡਾ ਵਿੱਚ 6 ਸੈਂਟੀਮੀਟਰ ਤੱਕ ਦੀ ਕਿਰਪਾਨ ਪਾ ਕੇ ਸਿੱਖ ਜਿਹੜੇ ਨੇ ਕੈਨੇਡਾ ਦੀ ਫਲਾਈਟ ਵਿੱਚ ਟਰੈਵਲ ਕਰ ਸਕਦੇ ਨੇ, ਥੋੜ੍ਹਾ ਡਿਟੇਲ ਵਿੱਚ ਜਾਣਨਾ ਚਾਹਾਂਗੇ ਕਿ ਕਦੋਂ ਤੁਸੀਂ ਇਸ ਦੀ ਸ਼ੁਰੂਆਤ ਕੀਤੀ ਅਤੇ ਕਿੰਨਾ ਟਾਈਮ ਲੱਗਿਆ ਇਸ ਅਪਰੂਵਲ ਲਈ। ਸੋ ਜੇ ਆਪਾਂ ਕਿਰਪਾਨ ਦੀ ਫਲਾਈਟਸ ਦੇ ਉੱਤੇ ਅਪਰੂਵਲ ਦੀ ਗੱਲ ਕਰਦੇ ਹਾਂ ਤਾਂ 9/11 ਤੋਂ ਪਹਿਲਾਂ ਸਾਡੀ ਸੰਸਥਾ ਨੇ ਡੋਮੈਸਟਿਕ ਫਲਾਈਟ ਜਿਹੜੀਆਂ ਕੈਨੇਡਾ ਵਿੱਚ ਹੈਗੀਆਂ ਨੇ ਉਹਦੇ ਉੱਤੇ 4-ਇੰਚ ਬਲੇਡ ਵਾਲੀਆਂ ਕਿਰਪਾਨਾਂ ਦੀ ਇਜਾਜ਼ਤ ਲਈ ਸੀਗੀ। ਸੋ ਉਹਦੀ ਪੂਰੀ ਟ੍ਰੇਨਿੰਗ ਹੋ ਚੁੱਕੀ ਸੀਗੀ, ਉਹਦੇ ਜਿਹੜੇ ਗਾਈਡਲਾਈਨ ਸੀ ਉਹ ਸਾਰੇ ਬਣ ਚੁੱਕੇ ਸੀ, ਪਰ 9/11 ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਇਹੋ ਜਿਹਾ ਹਾਦਸਾ ਹੋਇਆ ਕਿ ਏਅਰਲਾਈਨ ਸਿਕਿਉਰਿਟੀ ਬਿਲਕੁਲ ਬਦਲ ਗਈ। ਸੋ ਕਿਰਪਾਨਾਂ ਕੀ ਵੀ ਜਿਹੜੀਆਂ ਵਾਟਰ ਬੋਟਲਸ ਨੇ ਉਹ ਵੀ ਬੈਨ ਹੋ ਚੁੱਕੀਆਂ ਸਨ। ਸੋ ਅਸੀਂ ਮਤਲਬ ਸਬਰ ਦਾ ਘੁੱਟ ਭਰਿਆ, ਕਿਹਾ ਕਿ ਵੀ ਹੁਣ ਤਾਂ ਸਾਨੂੰ ਨਾਲ ਚੱਲਣਾ ਹੀ ਪਊਗਾ ਜਿਸ ਤਰ੍ਹਾਂ ਦੁਨੀਆ ਬਦਲੀ ਹੈ। ਸੋ ਜਿਹੜੇ ਵੀਰ ਭੈਣ ਸਾਡੇ ਅੰਮ੍ਰਿਤਧਾਰੀ ਚੱਲਦੇ ਸੀਗੇ ਏਅਰਲਾਈਨਸ ਦੇ ਉੱਤੇ, ਉਹ ਕਿਰਪਾਨ ਸਟੋ ਕਰਕੇ ਜਾਂਦੇ ਸੀਗੇ, ਪਰ ਹਾਲੇ ਵੀ ਅਸੀਂ ਸੋਚਦੇ ਸੀ ਕਿ ਵੀ ਕੋਈ ਨਾ ਕੋਈ ਇਸ ਦੀ ਸਲਿਊਸ਼ਨ ਲੱਭਣੀ ਪੈਣੀ ਹੈ, ਲੱਭਣੀ ਚਾਹੀਦੀ ਹੈ। ਸੋ 2015 ਦੇ ਵਿੱਚ ਜਿਹੜੇ ਕੈਟਸਾ ਇੰਪਲੋਈ, ਜਿਹੜੇ ਸਕਰੀਨਿੰਗ ਇੰਪਲੋਈਜ਼ ਹੈਗੇ ਨੇ ਅਤੇ ਦੂਸਰੇ ਜਿਹੜੇ ਏਅਰਲਾਈਨ ਇੰਪਲੋਈਜ਼ ਸਿਕਿਉਰਿਟੀ ਤੋਂ ਪਾਸਟ ਕੰਮ ਕਰ ਰਹੇ ਸੀਗੇ, ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਵੀ ਸਾਡੀ ਕਿਰਪਾਨ ਲੁਹਾਈ ਜਾਂਦੀ ਹੈ, ਕਿ ਬਿਲਕੁਲ ਨਜਾਇਜ਼ ਹੈ ਕਿਉਂਕਿ ਉੱਥੇ ਰੈਸਟੋਰੈਂਟਸ ਦੇ ਵਿੱਚ ਕੰਮ ਕਰਨ ਵਾਲੇ ਨਾਈਵਸ ਯੂਜ਼ ਕਰਦੇ ਨੇ ਜਾਂ ਟੂਲਸ ਵਰਤੇ ਜਾਂਦੇ ਨੇ। ਅਸੀਂ ਸਰਕਾਰ ਦੇ ਨਾਲ ਗੱਲ ਕੀਤੀ ਇਸ ਬਾਰੇ ਅਤੇ ਉਹ 7.5 ਇੰਚ ਦੀ ਕਿਰਪਾਨ ਨੂੰ ਮੰਨ ਗਏ, ਕਹਿੰਦੇ ਕਿ ਵੀ ਇਹ ਤੁਹਾਡੀ ਬਿਲਕੁਲ ਜਾਇਜ਼ ਮੰਗ ਹੈਗੀ ਆ ਕਿ ਕੱਪੜਿਆਂ ਦੇ ਥੱਲਿਓਂ ਪਾ ਕੇ ਸਾਡੇ ਵਰਕਰਸ ਜਿਹੜੇ ਹੈਗੇ ਨੇ ਉਹ ਜਾ ਸਕਣਗੇ, ਪਰ ਪੈਸੰਜਰਸ ਨਹੀਂ। ਸੋ ਇੱਕ ਸਾਡਾ ਪਹਿਲਾ ਸਟੈਪ ਸੀ, ਅਸੀਂ ਸੋਚਿਆ ਕਿ ਵੀ ਇਹ ਪਹਿਲਾ ਸਟੈਪ ਜੇ ਆਪਾਂ ਅਨਾਊਂਸ ਕਰਦੇ ਹਾਂ ਤਾਂ ਸ਼ਾਇਦ ਉਹੋ ਜਿਹੜੇ ਫੋਰਸਿਸ ਹੈਗੇ ਨੇ ਜਿਹੜੇ ਇਸ ਨੂੰ ਅਪੋਜ਼ ਕਰਨਗੇ ਉਹ ਰੌਲਾ ਪਾਉਣਗੇ ਜਾਂ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰਨਗੇ ਕਿ ਅੱਗੇ ਅਸੀਂ ਨਾ ਵੱਧ ਸਕੀਏ। ਸੋ ਅਸੀਂ ਅਨਾਊਂਸ ਨਹੀਂ ਕੀਤਾ, 2 ਸਾਲ ਅਸੀਂ ਹੋਰ ਵੇਟ ਕੀਤਾ ਅਤੇ ਮਾਰਚ ਦੇ ਵਿੱਚ ਮੈਂ ਇੱਕ ਪੀਅਰਸਨ ਦੇ ਇੱਕ ਮੈਨੇਜਰ ਦੇ ਨਾਲ ਗੱਲ ਕੀਤੀ ਅਤੇ ਉਹਨੇ ਕਿਹਾ ਕਿ ਵੀ ਵੈਸੇ ਕਿਰਪਾਨ 'ਤੇ ਮੈਨੂੰ ਕੋਈ ਇਜਾਜ਼ਤ ਅਤੇ ਪ੍ਰੋਬਲਮ ਨਹੀਂ ਹੈਗੀ ਜੇ ਐਡੀ ਖੋਵੇ। ਅਤੇ ਮੈਂ ਕਿਹਾ ਐਡੀ ਕਿਉਂ? ਤਾਂ ਕਹਿੰਦਾ ਕਿ ਵੀ 6 ਸੈਂਟੀਮੀਟਰ ਸੀਜ਼ਰਸ ਅਸੀਂ ਅਲਾਊ ਕਰਦੇ ਹਾਂ ਬਲੇਡਸ, ਜਾਂ ਫਿਰ ਮਤਲਬ ਹੋਰ ਵੀ 6 ਸੈਂਟੀਮੀਟਰ ਬਲੇਡਸ ਅਸੀਂ ਅਲਾਊ ਕਰ ਸਕਦੇ ਹਾਂ। ਸੋ ਜਦੋਂ ਮੈਂ ਰਿਸਰਚ ਕੀਤੀ ਤਾਂ ਮੈਨੂੰ ਪਤਾ ਲੱਗਿਆ ਆਈਸ ਸਕੇਟ ਬਲੇਡ ਜਿਹੜੇ ਨੇ ਜੋ ਐਡੇ ਐਡੇ ਹੁੰਦੇ ਨੇ ਅਤੇ ਇੰਨੇ ਤਿੱਖੇ ਹੁੰਦੇ ਨੇ ਉਹ ਅਲਾਊ ਹੋ ਚੁੱਕੇ ਨੇ, ਸੀਜ਼ਰਸ ਅਲਾਊ ਹੋ ਚੁੱਕੇ ਨੇ, ਅਤੇ ਇੰਟਰਨੈਸ਼ਨਲ ਸਿਵਲ ਏਵੀਏਸ਼ਨ ਔਰਗਨਾਈਜੇਸ਼ਨ ਜਿਹੜੀ ਆ ਉਹਨੇ 6 ਸੈਂਟੀਮੀਟਰ ਬਲੇਡਸ 'ਤੇ ਆਪਣੀ ਅਪਰੂਵਲ ਦੇ ਦਿੱਤੀ ਹੈ ਕਿ ਕੰਟਰੀਜ਼ ਇਸ ਨੂੰ ਕਰ ਸਕਦੀਆਂ ਨੇ, ਸਾਨੂੰ ਕੋਈ ਓਬਜੈਕਸ਼ਨ ਨਹੀਂ। ਸੋ ਜੂਨ ਦੇ ਵਿੱਚ ਅਸੀਂ ਸਰਕਾਰ ਨੂੰ ਅਪਰੋਚ ਕੀਤਾ ਇਸ ਬਾਰੇ ਅਤੇ ਉਹਨਾਂ ਨੇ ਸਾਡੀ ਗੱਲ ਸੁਣੀ ਅਤੇ ਬੈਕ ਐਂਡ ਫੋਰਥ ਕਾਫੀ ਚਿਰ ਚੱਲਦਾ ਰਿਹਾ ਅਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਬਈ ਲਾਸਟ ਵੀਕ ਇਹ ਅਨਾਊਂਸਮੈਂਟ ਹੋ ਗਈ ਆ ਕਿ ਬਈ 27 ਨਵੰਬਰ ਤੋਂ ਬਾਅਦ 6 ਸੈਂਟੀਮੀਟਰ ਬਲੇਡਸ ਜਹਾਜ਼ ਦੇ ਉੱਤੇ ਅਲਾਓ ਹੋਣਗੇ ਅਤੇ ਉਹਦੇ ਵਿੱਚ ਸਾਡੀ 6 ਸੈਂਟੀਮੀਟਰ ਬਲੇਡ ਵਾਲੀ ਕਿਰਪਾਨ ਵੀ ਅਲਾਓ ਹੋਊਗੀ ਜੀ। ਪਰ ਜਦੋਂ ਇਹ ਅਨਾਊਂਸਮੈਂਟ ਆਈ ਤਾਂ ਅਸੀਂ ਦੇਖਿਆ ਕਿ ਸਿੱਖ ਵਰਗ ਜਿਹੜਾ ਹੈਗਾ ਉਹਨਾਂ ਵਿੱਚ ਕਾਫੀ ਖੁਸ਼ੀ ਪਾਈ ਗਈ, ਪਰ ਕਿਤੇ ਹੋਰ ਕਮਿਊਨਿਟੀਜ਼ ਵਿੱਚ ਥੋੜ੍ਹੀ ਨਾਰਾਜ਼ਗੀ ਸੀ, ਹਾਲਾਂਕਿ ਉਹ ਇਸ ਗੱਲ ਨੂੰ ਸ਼ਾਇਦ ਕਲੀਅਰਲੀ ਇੱਕ ਮੈਸੇਜ ਨਹੀਂ ਪਹੁੰਚ ਸਕਿਆ ਕਿ ਸਿਰਫ ਸਿੱਖਾਂ ਦਾ ਇੱਕ ਰਿਲੀਜੀਅਸ ਜਿਹੜਾ ਸਿੰਬਲ ਹੈਗਾ ਉਸਨੂੰ ਅਲਾਊ ਨਹੀਂ ਕੀਤਾ ਗਿਆ, ਇਟਸ ਅਬਾਊਟ 6 ਸੈਂਟੀਮੀਟਰ ਕਿਰਪਾਨ। ਯਾ ਸੋ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਵੀ ਲੋਕ ਜਦੋਂ ਬਲੇਡ ਦੀ ਗੱਲ ਆਉਂਦੀ ਹੈ ਨਾ ਤਾਂ ਉਸ ਤਰ੍ਹਾਂ ਹੀ ਘਬਰਾ ਜਾਂਦੇ ਨੇ। ਸੋ ਟਰਾਂਸਪੋਰਟ ਸਿਕਿਉਰਿਟੀ ਜਿਹੜੀ ਹੈਗੀ ਆ ਉੱਥੇ ਅਮੈਰੀਕਾ ਦੀ TSA ਜਿਹਨੂੰ ਕਹਿੰਦੇ ਨੇ, ਉਹਨਾਂ ਨੇ 6 ਸੈਂਟੀਮੀਟਰ ਬਲੇਡ ਕਾਫੀ ਚਿਰ ਪਹਿਲਾਂ ਅਪਰੂਵ ਕੀਤਾ ਸੀ ਆਪਣੀ ਅਮੈਰੀਕਨ ਫਲਾਈਟਸ 'ਤੇ, ਪਰ ਏਅਰਲਾਈਨ ਅਟੈਂਡੈਂਟਸ ਜਿਹੜੀਆਂ ਨੇ ਉਹਨਾਂ ਦੇ ਯੂਨੀਅਨ ਨੇ ਓਬਜੈਕਸ਼ਨ ਕੀਤੀ ਅਤੇ ਉਹ ਫਿਰ ਰੱਦ ਹੋ ਗਿਆ। ਸੋ ਕੈਨੇਡਾ ਦੇ ਵਿੱਚ ਵੀ ਅਸੀਂ ਇਹੀ ਕਿਹਾ ਕਿ ਵੀ ਜਿਹੜਾ ਇੰਟਰਨੈਸ਼ਨਲ ਸਟੈਂਡਰਡ ਹੈਗਾ ਤੁਸੀਂ ਉਸਨੂੰ ਅਪਣਾਓ ਅਤੇ ਸਿੱਖ ਜਿਹੜੇ ਨੇ ਉਹ ਜੇ ਚਾਹਣ ਤਾਂ ਆਪਣੀ 6 ਸੈਂਟੀਮੀਟਰ ਵਾਲੀ ਕਿਰਪਾਨ 'ਚ ਜਾ ਕੇ ਫਿਰ ਇਸ ਰੂਲ ਨੂੰ ਯੂਜ਼ ਕਰ ਸਕਣਗੇ। ਸੋ ਆਮ ਪਬਲਿਕ ਦੇ ਵਿੱਚ ਅਸੀਂ ਇਹ ਨਹੀਂ ਸੀ ਪ੍ਰਭਾਵ ਪਾਉਣਾ ਚਾਹੁੰਦੇ ਕਿ ਸਿੱਖਾਂ ਵਾਸਤੇ ਕੀਤਾ ਗਿਆ, ਕਿਉਂਕਿ ਸਿੱਖਾਂ ਵਾਸਤੇ ਸਿਰਫ ਨਹੀਂ ਕੀਤਾ ਗਿਆ, ਜੋ ਇੰਟਰਨੈਸ਼ਨਲ ਸਟੈਂਡਰਡ ਹੈਗਾ ਆ ਉਹ ਉਹਨਾਂ ਨੇ ਅਪਣਾਇਆ ਹੈ। ਅਤੇ ਚਲੋ ਸਿੱਖਾਂ ਦੀ ਰਿਕੁਐਸਟ ਦੇ ਉੱਤੇ ਗੱਲ ਸਾਰੀ ਸ਼ੁਰੂ ਹੋਈ ਹੈ ਸਾਡੀ ਸੰਸਥਾ ਦੀ ਰਿਕੁਐਸਟ 'ਤੇ, ਪਰ ਕੋਈ ਵੀ ਭਾਵੇਂ ਸਵਿਸ ਆਰਮੀ ਨਾਈਫ ਲੈ ਕੇ ਆਵੇ, ਕੋਈ ਛੋਟਾ ਜਿਹੜਾ ਬਲੇਡ ਹੈਗਾ 6 ਸੈਂਟੀਮੀਟਰ ਦਾ ਉਹ ਜਾ ਸਕਦਾ ਹੈ ਜੀ। ਜਦੋਂ ਤੁਸੀਂ ਇਹ ਅਨਾਊਂਸ, ਕਿਉਂਕਿ ਤੁਹਾਡੀ ਅਸੀਂ ਕਹੀਏ ਇਨੀਸ਼ੀਏਟਿਵ ਨਾਲ ਇਹ ਅਨਾਊਂਸਮੈਂਟ ਆਈ ਹੈ, ਕਿਸ ਤਰ੍ਹਾਂ ਦਾ ਫੀਡਬੈਕ ਤੁਹਾਨੂੰ ਮਿਲਿਆ? ਸੋ ਅੰਮ੍ਰਿਤਧਾਰੀ ਵੀਰਾਂ ਭੈਣਾਂ ਤੋਂ ਤਾਂ ਬਹੁਤ ਜ਼ਿਆਦਾ ਪੋਜ਼ਿਟਿਵ ਫੀਡਬੈਕ ਆ ਰਿਹਾ, ਕਹਿੰਦੇ ਕਿ ਵੀ ਸਾਨੂੰ ਇੱਕ ਜ਼ਲੀਲਤਾ ਜਿਹੜੀ ਸੀਗੀ ਉਹ ਮਹਿਸੂਸ ਹੁੰਦੀ ਸੀ ਜਦੋਂ ਅਸੀਂ ਕਿਰਪਾਨ ਸਟੋਰ ਕਰਦੇ ਸੀਗੇ ਅਤੇ ਹੁਣ ਇਹ ਮਸਲਾ ਹੱਲ ਹੋ ਚੁੱਕਾ ਹੈ। ਮੈਂ ਤੁਹਾਨੂੰ ਇੱਕ ਇਹਦੀਆਂ ਬੰਦਿਸ਼ਾਂ ਜਿਹੜੀਆਂ ਨੇ ਇਹਦੀਆਂ ਲਿਮਿਟੇਸ਼ਨਸ ਬਾਰੇ ਵੀ ਗੱਲ ਕਰਨਾ ਚਾਹੁੰਦਾ
ਕਿ ਵੀ ਜਦੋਂ ਸਾਡੀ ਫਲਾਈਟ ਇੰਟਰਨੈਸ਼ਨਲ ਡੋਮੈਸਟਿਕ ਇੱਥੋਂ ਚੱਲੂਗੀ ਤਾਂ ਸਾਡੀ ਕਿਰਪਾਨ ਅਲਾਓ ਹੋਊਗੀ, ਸਿਰਫ ਅਮੈਰੀਕਾ ਜਾਣ ਵਾਲੀਆਂ ਜਿਹੜੀਆਂ ਫਲਾਈਟਾਂ ਨੇ ਉੱਥੇ ਰਿਸਟ੍ਰਿਕਸ਼ਨ ਹੈਗੀ ਆ। ਦੂਸਰੀ ਗੱਲ ਕਿ ਵੀ ਜੇ ਡਾਇਰੈਕਟ ਫਲਾਈਟ ਹੈਗੀ ਆ ਤਾਂ ਉੱਥੇ ਤੁਹਾਨੂੰ ਕੋਈ ਫਿਕਰ ਦੀ ਲੋੜ ਨਹੀਂ ਹੈਗੀ, ਪਰ ਜੇ ਤੁਹਾਡਾ ਸਟੋਪ ਓਵਰ ਕਿੱਥੇ ਹੁੰਦਾ ਆ, ਤੁਹਾਡੀ ਕੋਈ ਟ੍ਰਾਂਜ਼ਿਟ ਹੁੰਦੀ ਆ, ਤਾਂ ਉੱਥੇ ਤੁਹਾਨੂੰ ਆਪ ਰਿਸਰਚ ਕਰਨਾ ਪਊਗਾ ਕਿ ਮੇਰੀ ਕਿਰਪਾਨ ਇੱਥੇ ਸਿਕਿਉਰਿਟੀ ਵਿੱਚੋਂ ਲੰਘੂਗੀ ਜਾਂ ਨਾ। ਸੋ ਐਗਜ਼ਾਮਪਲ ਦੇ ਤੌਰ 'ਤੇ ਜਦੋਂ ਆਪਾਂ ਦਿੱਲੀ ਲੈਂਡ ਕਰਦੇ ਹਾਂ ਅਤੇ ਆਪਾਂ ਡਾਇਰੈਕਟਲੀ ਫਿਰ ਅੰਮ੍ਰਿਤਸਰ ਜਾਣਾ ਚਾਹੁੰਦੇ ਹਾਂ, ਮਤਲਬ ਉਸੇ ਟਰਮੀਨਲ ਦੇ ਵਿੱਚੋਂ ਸਾਨੂੰ ਫਿਰ ਸਿਕਿਉਰਿਟੀ ਵਿੱਚੋਂ ਲੰਘਣਾ ਪੈਂਦਾ ਆ। ਸੋ ਇੰਡੀਆ ਦੇ ਵਿੱਚ ਅਨਫੋਰਚੁਨੇਟਲੀ ਇੰਟਰਨੈਸ਼ਨਲ ਟਰਮੀਨਲ ਦੇ ਵਿੱਚ ਕੋਈ ਕਿਰਪਾਨ ਦੀ ਅਲਾਊਂਸ ਨਹੀਂ ਹੈਗੀ। ਹਾਂ, ਡੋਮੈਸਟਿਕ ਫਲਾਈਟਸ ਦੇ ਵਿੱਚ ਅਲਾਓ ਹੁੰਦੀ ਹੈ, ਪਰ ਜੇ ਤੁਸੀਂ ਡਾਇਰੈਕਟਲੀ ਟ੍ਰਾਂਜ਼ਿਟ ਇੰਟਰਨੈਸ਼ਨਲ ਫਲਾਈਟ ਤੋਂ ਅੰਮ੍ਰਿਤਸਰ ਵਾਲੀ ਫਲਾਈਟ 'ਤੇ ਜਾਂਦੇ ਹਾਂ ਤਾਂ ਉੱਥੇ ਨਹੀਂ ਅਲਾਊਡ। ਸੋ ਉੱਥੇ ਤੁਹਾਨੂੰ ਸੋਚਣਾ ਪਊਗਾ ਕਿ ਵੀ ਹੁਣ ਕੀ ਕਰਨਾ ਆ। ਵੈਸੇ ਮੈਂ ਪਰਸਨਲੀ ਕਹਿ ਸਕਦਾ ਕਿ ਅਫਸੋਸ ਦੀ ਗੱਲ ਇਹ ਆ ਕਿ ਵੀ ਜੇ ਕੈਨੇਡਾ ਵਰਗਾ ਇੱਕ ਦੇਸ਼ ਜੀ ਬਿਲਕੁਲ ਇਸ ਨੂੰ ਅਲਾਓ ਕਰ ਸਕਦਾ ਆ ਤਾਂ ਇੰਡੀਆ ਦੇ ਵਿੱਚ ਇਹ ਸਟੈਪ ਕਿਉਂ ਨਹੀਂ ਲਿਆ ਗਿਆ ਜੀ। ਕਿਰਪਾਨ ਦੀ ਜੇ ਗੱਲ ਕਰੀਏ ਕਿ ਸਿਰਫ ਇਹ ਫਲਾਈਟ ਦਾ ਮੁੱਦੇ 'ਤੇ ਤੁਸੀਂ ਅਸੀਂ ਕਹੀਏ ਪੈਰਵੀ ਨਹੀਂ ਕੀਤੀ, ਬਟ ਕੈਨੇਡਾ ਵਿੱਚ ਹੋਰ ਵੀ ਕਈ ਇਸ਼ੂਜ਼ ਅਸੀਂ ਦੇਖੇ ਨੇ, ਕਈ ਵਾਰੀ ਸਕੂਲਸ ਵਿੱਚ ਜਾਂ ਫਿਰ ਕੋਰਟ ਵਿੱਚ ਜਾਂ ਫਿਰ ਕੋਈ ਫੈਮਲੀ ਜਦੋਂ ਕਿਸੇ ਰਿਜ਼ੋਰਟ 'ਤੇ ਗਏ ਤਾਂ ਉਹਨਾਂ ਨੂੰ ਆਪਣੀ ਕਿਰਪਾਨ ਉਤਾਰਨੀ ਪਈ। ਤੁਸੀਂ ਇਸ ਦੀ ਪੈਰਵੀ ਕਾਫੀ ਟਾਈਮ ਤੋਂ ਕਰਦੇ ਆ ਰਹੇ ਹੋ, ਪਰ ਹਜੇ ਵੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਅਵੇਅਰਨੈਸ ਦੀ ਘਾਟ ਹੈ ਕਿਉਂਕਿ ਅਜਿਹੇ ਇਸ਼ੂਜ਼ ਸਾਹਮਣੇ ਆਉਂਦੇ ਰਹੇ ਨੇ। ਬਿਲਕੁਲ ਜੀ, ਹੁਣ ਜੇ ਮੈਂ ਆਪਣੀ ਗੱਲ ਕਰਾਂ ਕਿ ਮੇਰਾ ਇੰਟਰਸਟ ਇਹਨਾਂ ਮਸਲਿਆਂ ਦੇ ਵਿੱਚ ਵਕਾਲਤ ਵਿੱਚ ਕਿਸ ਤਰ੍ਹਾਂ ਪਿਆ ਕਿ ਜਦੋਂ ਮੈਂ ਹਾਈ ਸਕੂਲ 'ਚ ਸੀ ਨਾ ਤਾਂ ਮੈਨੂੰ ਇੱਕ ਕੋਰਟ ਰੂਮ ਦੇ ਵਿੱਚ ਆਪਣੀ ਕਲਾਸ ਦੇ ਨਾਲ ਵੜਨ ਤੋਂ ਨਾ ਕਰਤੀ ਗਈ ਸੀ। ਤਾਂ ਮੈਨੂੰ ਕਿਹਾ ਸੀ ਕਿ ਜੋ ਤੂੰ ਕਰਨਾ ਤੂੰ ਕਰ ਲਾ, ਬਾਕੀ ਕਲਾਸ ਅੰਦਰ ਜਾਊਗੀ ਤੂੰ ਨਹੀਂ ਜਾ ਸਕਦਾ। ਲਾਅ ਸਕੂਲ ਦੇ ਵਿੱਚ ਮੈਨੂੰ VRL ਟ੍ਰੇਨ ਤੋਂ ਉਤਾਰਿਆ ਗਿਆ ਸੀ ਕਿਉਂਕਿ ਮੈਂ ਕਿਰਪਾਨ ਪਾਈ ਹੋਈ ਸੀ। ਬਾਕੀ ਜਦੋਂ ਮੈਂ ਐਮਬੈਸੀ ਗਿਆ, ਮੈਨੂੰ ਯਾਦ ਹੈ ਦਿੱਲੀ, ਤਾਂ ਉੱਥੇ ਵੀ ਮੈਨੂੰ ਕਿਹਾ ਗਿਆ ਸੀ, ਹਾਲੇ ਮੈਂ ਲਾਅ ਪੂਰੀ ਹੀ ਕੀਤੀ ਸੀ, ਕਹਿੰਦੇ ਸੀ ਕਿ ਤੂੰ ਕਿਰਪਾਨ ਲਾ ਕੇ ਅੰਦਰ ਆ ਸਕਦਾ ਹੈ। ਇਹ ਸਾਰੇ ਜਿਹੜੇ ਮਸਲੇ ਹੈਗੇ ਨੇ ਸਾਡੀ ਸੰਸਥਾ ਨੇ ਹੈਂਡਲ ਕੀਤੇ ਨੇ। ਸੋ ਹੁਣ ਕੋਰਟ ਰੂਮਸ ਦੇ ਵਿੱਚ, ਕਿਸੇ ਬੱਸ ਜਾਂ ਟ੍ਰੇਨ ਦੇ ਉੱਤੇ ਜਾਂ ਐਮਬਸੀਆਂ ਦੇ ਵਿੱਚ, ਕੈਨੇਡੀਅਨ ਐਮਬਸੀਜ਼ ਦੇ ਵਿੱਚ, ਇੱਥੇ ਸਾਰਾ ਅਲਾਓ ਹੋ ਚੁੱਕਾ ਹੈ। ਬਾਕੀ ਇਹੋ ਜਿਹੇ ਇੰਸੀਡੈਂਟ ਸਾਨੂੰ ਰੈਗੂਲਰਲੀ ਹਾਲੇ ਆ ਰਹੇ ਨੇ ਕਿਉਂਕਿ ਕਿਰਪਾਨ ਬਾਰੇ ਜਾਣਕਾਰੀ ਜਿਹੜੀ ਹੈਗੀ ਹੈ ਉਹ ਅਸੀਂ ਪੂਰੀ ਤਰ੍ਹਾਂ ਆਪਾਂ ਪਬਲਿਕ ਨੂੰ ਦੇ ਨਹੀਂ ਪਾ ਰਹੇ। ਫੋਰ ਐਗਜ਼ਾਮਪਲ 2 or 3 ਵੀਕਸ ਅਗੋ TTC ਟੋਰਾਂਟੋ ਟ੍ਰਾਂਜ਼ਿਟ ਕਮਿਸ਼ਨ ਦੀ ਜਿਹੜੀ ਬੱਸ ਹੈਗੀ ਹੈ, ਇੱਕ ਵੀਰ ਨੂੰ ਕਿਰਪਾਨ ਕਰਕੇ ਉਸਨੂੰ ਉੱਤੇ ਚੜ੍ਹ ਨਹੀਂ ਦਿੱਤਾ, ਜਾਂ ਫਿਰ ਡਰਾਈਵਿੰਗ ਟੈਸਟ ਲੈਣ ਵਾਸਤੇ 2 ਹਫ਼ਤੇ ਪਹਿਲਾਂ ਇੱਕ ਵੀਰ ਨੂੰ ਉੱਥੇ ਨਾ ਹੋ ਗਈ ਕਿ ਤੇਰੀ ਕਿਰਪਾਨ ਤੋਂ ਡਰਾਈਵਰ ਐਗਜ਼ਾਮਿਨਰ ਨੂੰ ਡਰ ਲੱਗ ਰਿਹਾ। ਸੋ ਅਸੀਂ ਲਗਾਤਾਰ ਕੋਸ਼ਿਸ਼ ਤਾਂ ਇਹੀ ਕਰ ਰਹੇ ਹਾਂ ਕਿ ਸਮਝਾ ਸਕੀਏ ਕਿਰਪਾਨ ਦੀ ਮਹੱਤਤਾ ਕੀ ਹੈਗੀ ਹੈ, ਕਿ ਵੀ ਕੋਈ ਆਮ ਚੀਜ਼ ਨਹੀਂ ਹੈਗੀ ਸਾਡੇ ਵਾਸਤੇ, ਅਤੇ ਵੈਪਨ ਅਸੀਂ ਇਸਨੂੰ ਨਹੀਂ ਯੂਜ਼ ਕਰਦੇ, ਕਿ ਵੀ ਜਿਸ ਤਰ੍ਹਾਂ ਕਰੂਸੀਫਿਕਸ ਇੱਕ ਟੋਰਚਰ ਦਾ ਵੈਪਨ ਕਦੇ ਹੁੰਦਾ ਸੀਗਾ, ਕਿਸ ਨੂੰ ਐਕਸੀਕਿਊਟ ਕਰਨ ਦਾ ਇੱਕ ਮੈਥਡ ਸੀਗਾ, ਹੁਣ ਉਹ ਅੱਜ ਕ੍ਰਾਈਸਟ ਦਾ ਇੱਕ ਮੈਸੇਜ ਬਣ ਗਿਆ ਹੈ। ਸੇਮ ਸਾਡੇ ਵਾਸਤੇ ਕਿਰਪਾਨ ਦੀ ਮਹੱਤਤਾ ਜਿਹੜੀ ਹੈਗੀ ਹੈ ਇੱਕ ਸਿੰਪਲ ਨਾਈਫ ਨਾਲੋਂ ਬਹੁਤ ਜ਼ਿਆਦਾ ਹੈ। ਜਿਵੇਂ ਤੁਸੀਂ ਕਿਹਾ ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ ਅਵੇਅਰਨੈਸ ਦੀ, ਕੀ ਤੁਹਾਡੇ ਵੱਲੋਂ ਕੋਈ ਸੈਮੀਨਾਰ ਇਸ ਤਰ੍ਹਾਂ ਦੇ ਆਯੋਜਿਤ ਕੀਤੇ ਜਾਂਦੇ ਨੇ ਈਅਰਲੀ, ਜਾਂ ਕੀ ਸੋਰਸ ਤੁਸੀਂ ਅਪਣਾ ਰਹੇ ਹੋ ਇਸ ਅਵੇਅਰਨੈਸ ਲਈ? ਸੋ ਜੇ ਤੁਸੀਂ ਸਾਡੀ ਵੈਬਸਾਈਟ worldsikh.org 'ਤੇ ਦੇਖਦੇ ਹੋ ਤਾਂ ਉਹਦੇ 'ਚ ਬੜੇ ਵਿਸਥਾਰ ਸਹਿਤ ਫਰੈਂਚ ਅਤੇ ਇੰਗਲਿਸ਼ ਦੇ ਵਿੱਚ ਕਿਰਪਾਨ ਬਾਰੇ ਜਾਣਕਾਰੀ ਮਿਲਦੀ ਹੈ। ਉਹਦੇ 'ਚ ਪੂਰਾ ਸਮਝਾਇਆ ਗਿਆ ਕਿਰਪਾਨ ਦੀ ਕੀ ਮੀਨਿੰਗ ਹੈਗੀ ਹੈ। ਦੂਸਰਾ, ਜਿਹੜੇ ਸਾਡੇ ਬੱਚੇ ਸਿੱਖ ਯੂਥ ਲੀਡਰਸ਼ਿਪ ਇੰਸਟੀਟਿਊਟ ਦੇ ਵਿੱਚ ਹਰੇਕ ਸਾਲ ਟ੍ਰੇਨ ਹੁੰਦੇ ਨੇ, ਉਹਦੇ ਵਿੱਚ ਵੀ ਕਿਰਪਾਨ ਬਾਰੇ ਮਤਲਬ ਸਮਝਾਉਣ ਦੀ ਇੱਕ ਮੈਥਡੋਲੋਜੀ ਆਪਾਂ ਉਹਨਾਂ ਨੂੰ ਦਿੰਦੇ ਹਾਂ। ਬਾਕੀ ਵੀਡੀਓਜ਼ ਕਿਰਪਾਨ ਬਾਰੇ ਤੁਸੀਂ ਸਾਡੇ ਯੂਟਿਊਬ ਚੈਨਲ 'ਤੇ ਦੇਖ ਸਕਦੇ ਹੋ। ਕਿਰਪਾਨ ਇੱਕ ਰਿਲੀਜੀਅਸ ਸਿੰਬਲ ਹੈ ਅਤੇ ਉਸਦੀ ਇੰਪੋਰਟੈਂਸ ਕੀ ਹੈ, ਇਹ ਸਮਝਾਉਣਾ ਸ਼ਾਇਦ ਔਖਾ ਹੋ ਰਿਹਾ, ਪਰ ਇੰਨੇ ਸਾਲਾਂ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਕਿੰਨੀ ਤੁਹਾਨੂੰ ਸਫਲਤਾ ਹਾਸਲ ਹੋਈ ਹੈ ਲੋਕਾਂ ਨੂੰ ਇਹ ਸਮਝਾਉਣ ਵਿੱਚ ਕਿ ਕਿਰਪਾਨ ਇੱਕ ਕਿਸੇ ਲਈ ਅਸੀਂ ਕਹੀਏ ਕਿ ਵੈਪਨ ਨਹੀਂ ਹੈਗਾ, ਇੱਕ ਸੇਫਟੀ ਲਈ ਹੈਗਾ? ਸੋ ਕਿਰਪਾਨ ਇੱਕ ਆਰਟੀਕਲ ਆਫ ਫੇਥ ਅਸੀਂ ਕਹਿੰਦੇ ਹਾਂ, ਇੱਕ ਸਿੰਬਲ ਨਹੀਂ ਹੈਗਾ, ਇੱਕ ਆਰਟੀਕਲ ਆਫ ਫੇਥ ਹੈਗਾ ਆ। ਕਿਉਂਕਿ ਸਿੰਬਲ ਨੂੰ ਤੁਸੀਂ ਜਿੰਨਾ ਮਰਜ਼ੀ ਘਟਾ ਸਕਦੇ ਹੋ, ਪਰ ਕਿਰਪਾਨ ਦਾ ਕੋਈ ਆਕਾਰ ਹੈਗਾ ਆ। ਸੋ ਅਸੀਂ ਕਦੇ ਵੀ 7.5 ਇੰਚ ਤੋਂ ਘੱਟ ਕਿਰਪਾਨ ਨੂੰ ਅਸੀਂ ਉੱਦਾਂ ਕਦੇ ਨਹੀਂ ਮੰਨੇ। ਹੁਣ ਜਿਹੜਾ ਇਹ ਰੂਲ ਹੈਗਾ ਆ, ਇਹ ਚਲੋ 6 ਸੈਂਟੀਮੀਟਰ ਬਲੇਡ ਦਾ ਕਿਰਪਾਨ ਦਾ ਹੈਗਾ ਆ, ਅਸੀਂ ਆਪ ਨਹੀਂ ਕਿਹਾ ਕਿ ਵੀ ਕਿਰਪਾਨ ਦਾ ਸਾਈਜ਼ ਹੋ ਸਕਦਾ ਹੈ। ਹਾਂ, ਜੇ ਸਾਨੂੰ ਕਿਰਪਾਨ ਇਹੋ ਜਿਹੀ ਮਿਲਦੀਆਂ ਨੇ ਤਾਂ ਮਿਲਦੀਆਂ ਵੀ ਨੇ, ਆਪਾਂ ਆਪਣੀ ਮਰਜ਼ੀ ਅਨੁਸਾਰ ਉਹਨੂੰ ਸਜਾ ਸਕਦੇ ਹਾਂ। ਪਰ ਜੇ ਆਪਾਂ ਪਬਲਿਕ ਰਿਐਕਸ਼ਨ ਕਿਰਪਾਨ ਦੇ ਮਸਲੇ 'ਤੇ ਆਪਾਂ ਦੇਖਦੇ ਹਾਂ ਨਾ, ਤਾਂ ਇਟਸ ਗੈਟਿੰਗ ਬੈਟਰ ਓਵਰ ਟਾਈਮ। ਓਵਰ ਟਾਈਮ ਜਿਹੜਾ ਪਬਲਿਕ ਹੈਗਾ ਥੋੜ੍ਹਾ ਥੋੜ੍ਹਾ ਹੋਰ ਸਮਝ ਰਿਹਾ ਆ। ਮਤਲਬ ਹੁਣ ਜਗਮੀਤ ਸਿੰਘ ਜਿਹੜੇ NDP ਲੀਡਰ ਹੈਗੇ ਨੇ, ਬੜੀ ਸ਼ਾਨ ਦੇ ਨਾਲ ਆਪਣੇ ਕੱਪੜਿਆਂ ਦੇ ਉੱਤੋਂ ਉਹ ਕਿਰਪਾਨ ਸਜਾ ਕੇ ਜਾਂਦੇ ਨੇ, ਅਤੇ ਬਾਕੀ ਹਰਜੀਤ ਸੱਜਣ ਅਤੇ ਨਵਦੀਪ ਬੈਂਸ ਵੀ ਸਾਡੇ ਮਿਨਿਸਟਰ ਹੈਗੇ ਨੇ, ਅਤੇ ਉਹ ਵੀ ਕਿਰਪਾਨ ਸਜਾਉਂਦੇ ਨੇ। ਸੋ ਪਬਲਿਕ ਦੇ ਵਿੱਚ ਇਹ ਮੈਸੇਜ ਜਾ ਰਿਹਾ ਕਿ ਵੀ ਇਹ ਕੋਈ ਖਤਰਨਾਕ ਚੀਜ਼ ਨਹੀਂ ਹੈਗੀ, ਕਿ ਵੀ ਸਿੱਖਾਂ ਦਾ ਇੱਕ ਆਰਟੀਕਲ ਆਫ ਫੇਥ ਹੈਗਾ ਆ। ਜੀ, ਤੁਹਾਡੇ ਨਾਲ ਗੱਲਾਂ ਦਾ ਸਿਲਸਿਲਾ ਜਾਰੀ ਰੱਖਾਂਗੇ, ਪਰ ਫਿਲਹਾਲ ਲੈਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਗੱਲਬਾਤ ਚੱਲ ਰਹੀ ਹੈ ਵਰਲਡ ਸਿੱਖ ਆਰਗੇਨਾਈਜੇਸ਼ਨ ਆਫ ਕੈਨੇਡਾ ਦੇ ਲੀਗਲ ਕਾਉਂਸਲ ਬਲਪ੍ਰੀਤ ਸਿੰਘ ਦੇ ਨਾਲ। ਬਲਪ੍ਰੀਤ ਜੀ, ਜਿਵੇਂ ਆਪਾਂ ਕਿਰਪਾਨ ਦੀ ਗੱਲ ਕੀਤੀ, ਹਾਲ ਹੀ ਵਿੱਚ WSO ਵੱਲੋਂ ਸਿੱਖ ਹੈਲਪਲਾਈਨ ਦੀ ਸ਼ੁਰੂਆਤ ਵੀ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਇਸ਼ੂਜ਼ ਨੇ ਅਸੀਂ ਕਹੀਏ ਜੋ ਹੈਲਪਲਾਈਨ ਵਿੱਚ ਹਜੇ ਤੱਕ ਲੋਕਾਂ ਨੇ ਸਾਹਮਣੇ ਰੱਖੇ ਨੇ? ਸੋ ਇਹ ਜਿਹੜੀ ਸਿੱਖ ਫੈਮਿਲੀ ਹੈਲਪਲਾਈਨ ਹੈਗੀ ਆ, ਇਸ ਦਾ ਲਾਂਚ ਪਿਛਲੇ ਮਹੀਨੇ ਕੀਤਾ ਗਿਆ ਅਤੇ ਇਸ ਦੇ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਮੈਂਟਲ ਹੈਲਥ ਵਾਲੀਆਂ ਫੋਨ ਕਾਲਸ ਆ ਰਹੀਆਂ ਨੇ। ਸੋ ਸਾਡੀਆਂ ਫੈਮਿਲੀ ਦੇ ਵਿੱਚ ਭਾਵੇਂ ਕੋਈ ਐਡਿਕਸ਼ਨ ਦੀ ਪ੍ਰੋਬਲਮ ਹੋਵੇ, ਭਾਵੇਂ ਕੋਈ ਅਬਿਊਸ ਦੀ ਹੋਵੇ, ਜਾਂ ਫਿਰ ਕੋਈ ਮੈਂਟਲ ਹੈਲਥ ਦੀ ਹੋਵੇ, ਕਈ ਵਾਰ ਸਾਨੂੰ ਇਹ ਨਹੀਂ ਪਤਾ ਹੁੰਦਾ ਅਸੀਂ ਕਿੱਥੇ ਜਾਈਏ, ਕਿਸ ਨਾਲ ਗੱਲ ਕਰੀਏ, ਅਤੇ ਜਿਹੜੀ ਆਮ ਕਮਿਊਨਿਟੀ ਹੈਗੀ ਆ ਉਹ ਸਾਡੀ ਗੱਲ ਸਮਝ ਪਾਊਗੀ ਜਾਂ ਨਾ। ਫੋਰ ਐਗਜ਼ਾਮਪਲ, ਅਤੇ ਜਿਹੜੇ ਸਾਡੇ ਨੌਜਵਾਨ ਨੇ ਉਹ ਕਈ ਵਾਰ ਕਹਿੰਦੇ ਨੇ ਕਿ ਜੇ ਸਾਨੂੰ ਘਰ ਕੋਈ ਪ੍ਰੋਬਲਮ ਹੁੰਦੀ ਆ ਅਤੇ ਅਸੀਂ ਗਾਈਡੈਂਸ ਕਾਊਂਸਲਰ ਨਾਲ ਗੱਲ ਕਰਦੇ ਹਾਂ ਤਾਂ ਗਾਈਡੈਂਸ ਕਾਊਂਸਲਰ ਕਈ ਵਾਰ ਇੱਥੇ ਤੱਕ ਕਹਿੰਦੇ ਨੇ ਕਿ ਤੂੰ ਫਿਰ ਘਰ ਮੂਵ ਆਊਟ ਹੋ ਜਾ। ਅਤੇ ਸਾਡੇ ਕਲਚਰ ਦੇ ਵਿੱਚ ਇਹ ਬਹੁਤ ਵੱਡਾ ਸਟੈਪ ਹੁੰਦਾ ਹੈ, ਕੋਈ ਨਿੱਕੀ ਮੋਟੀ ਗੱਲ ਨਹੀਂ ਹੁੰਦੀ। ਸੋ ਅਸੀਂ ਇਸ ਨੂੰ ਐਡਰੈਸ ਕਰਨ ਵਾਸਤੇ ਇੱਕ ਸਿੱਖ ਫੈਮਿਲੀ ਹੈਲਪਲਾਈਨ ਲਾਂਚ ਕੀਤੀ ਹੈ ਕਿ ਲੋਕ ਇਸ 1-800 ਨੰਬਰ ਨੂੰ ਫੋਨ ਕਰਕੇ ਕਿਤੇ ਵੀ ਕੈਨੇਡਾ ਤੋਂ ਫੋਨ ਕਰ ਸਕਦੇ ਨੇ ਅਤੇ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਸਹੀ ਜਗ੍ਹਾ ਦੱਸੀ ਜਾਊਗੀ ਕਿ ਤੁਸੀਂ ਇੱਥੇ ਫੋਨ ਕਰੋ। ਫੋਰ ਐਗਜ਼ਾਮਪਲ, ਪੰਜਾਬੀ ਕਮਿਊਨਿਟੀ ਹੈਲਪ ਸਰਵਿਸਿਜ਼ ਦੇ ਨਾਲ ਅਸੀਂ ਪਾਰਟਨਰ ਕਰਕੇ ਉਹਨਾਂ ਨੂੰ ਸਹੀ ਰਿਸੋਰਸ ਮਿਲੂਗਾ ਜਿੱਥੇ ਉਹਨਾਂ ਦੀ ਪੰਜਾਬੀ ਦੇ ਵਿੱਚ ਗੱਲਬਾਤ ਲੋਕ ਸਮਝਣਗੇ ਅਤੇ ਉਹਨਾਂ ਦੀ ਕਲਚਰਲੀ ਵੀ ਸੈਂਸਿਟਿਵ ਜਿਹੜੀ ਐਡਵਾਈਸ ਹੈਗੀ ਹੈ ਉਹ ਮਿਲੂਗੀ। ਸੋ ਸਭ ਤੋਂ ਜ਼ਿਆਦਾ ਸਾਨੂੰ ਮੈਂਟਲ ਹੈਲਥ ਦਾ ਹੀ ਆ ਰਿਹਾ ਅਤੇ ਏਜ ਗਰੁੱਪ ਅਸੀਂ ਸੋਚ ਰਹੇ ਸੀ ਕਿ ਨੌਜਵਾਨ ਜ਼ਿਆਦਾ ਯੂਜ਼ ਕਰਨਗੇ, ਬਟ 30-45 ਜਿਹੜਾ ਏਜ ਗਰੁੱਪ ਹੈਗਾ ਹੈ ਸਭ ਤੋਂ ਜ਼ਿਆਦਾ ਉਹ ਯੂਜ਼ ਕਰ ਰਹੇ ਇਸ ਹੈਲਪਲਾਈਨ ਨੂੰ ਇਸ ਟਾਈਮ 'ਤੇ। ਜੀ, ਪਰ ਕਈ ਵਾਰ ਕਮਿਊਨਿਟੀਜ਼ ਵਿੱਚ ਦੇਖਿਆ ਗਿਆ ਕਿ ਘਰਾਂ ਵਿੱਚ ਕੋਈ ਇਸ਼ੂਜ਼ ਹੁੰਦੇ ਹੈ ਬਟ ਉਹ ਪਬਲਿਕ ਦੇ ਸਾਹਮਣੇ ਨਾ ਆਉਣ, ਇਹ ਫੇਅਰ ਉਹਨਾਂ ਵਿੱਚ ਹਮੇਸ਼ਾ ਰਹਿੰਦਾ, ਅਤੇ ਤੁਹਾਡੀ ਹੈਲਪਲਾਈਨ ਵੱਲੋਂ ਇਸ ਨੂੰ ਯਕੀਨੀ ਬਣਾਇਆ ਜਾ ਰਿਹਾ ਕਿ ਪ੍ਰਾਈਵੇਸੀ ਮੇਨਟੇਨ ਰੱਖੀ ਜਾਏਗੀ? ਬਿਲਕੁਲ ਜੀ, ਇਹ ਜਿਹੜੇ ਆਮ ਕਮਿਊਨਿਟੀ ਦੇ ਸਟੈਂਡਰਡ ਹੈਗੇ ਨੇ ਅਨੋਨਮਿਨਿਟੀ, ਅਸੀਂ ਉਹ ਬਿਲਕੁਲ ਰੱਖੇ ਨੇ। ਸੋ ਕੋਈ ਰਿਕਾਰਡ ਨਹੀਂ ਰੱਖਿਆ ਜਾਂਦਾ ਕਿਹਨੇ ਫੋਨ ਕੀਤਾ, ਕੋਈ ਫੋਨ ਨੰਬਰ ਨਹੀਂ ਰਿਕਾਰਡ ਹੁੰਦਾ, ਕੋਈ ਨਾਮ ਨਹੀਂ ਰਿਕਾਰਡ ਹੁੰਦਾ। ਸੋ ਬਿਲਕੁਲ ਅਨੋਨਮਸ ਫੋਨ ਲਾਈਨ ਹੈਗੀ ਹੈ ਕਿ ਤੁਹਾਡੀ ਇਨਫੋਰਮੇਸ਼ਨ ਬਿਲਕੁਲ ਸ਼ੇਅਰ ਨਹੀਂ ਕੀਤੀ ਜਾਊਗੀ। ਜੀ, ਅਤੇ ਜਿਹੜੇ ਤੁਹਾਡੇ ਇੱਥੇ ਹੈਲਪਲਾਈਨ ਦਾ ਜਿਹੜਾ ਸਟਾਫ ਹੈਗਾ ਜੋ ਪਬਲਿਕ ਨਾਲ ਡੀਲ ਕਰਦਾ, ਉਹਨਾਂ ਨੂੰ ਕੋਈ ਸਪੈਸ਼ਲ ਟ੍ਰੇਨਿੰਗ ਵੀ ਤੁਸੀਂ ਪ੍ਰੋਵਾਈਡ ਕੀਤੀ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਕਿਸ ਮੈਟਰ ਨੂੰ ਡੀਲ ਕਰਨਾ? ਬਿਲਕੁਲ ਜੀ, ਜਿੱਦਾਂ ਪੰਜਾਬੀ ਕਮਿਊਨਿਟੀ ਹੈਲਪ ਸਰਵਿਸਿਜ਼ ਜਾਂ ਪੀਐਲ ਡੈਫਰਨ ਕੈਥਲਿਕ ਸਰਵਿਸਿਜ਼ ਜਿਹੜੇ ਹੈਗੇ ਨੇ, ਉਹਨਾਂ ਦੀ ਟ੍ਰੇਨਿੰਗ ਜਿਹੜੀ ਹੈਗੀ ਹੈ ਅਸੀਂ ਆਪਣੇ ਵਾਲੰਟੀਅਰਸ ਨੂੰ ਦਿੱਤੀ ਹੈ। ਸੋ ਇੱਕ ਪੂਰਾ ਇੱਕ ਮੌਜੂਲ ਇੱਕ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਇਸ ਹੈਲਪਲਾਈਨ 'ਤੇ ਲਾਇਆ ਜਾਂਦਾ ਹੈ। ਜੀ, WSO ਨੇ ਹਮੇਸ਼ਾ ਅਸੀਂ ਕਹੀਏ ਕਿ ਸਿੱਖਾਂ ਦੇ ਹੱਕਾਂ ਦੀ ਪੈਰਵੀ ਕੀਤੀ ਹੈ, ਪਰ ਕਈ ਵਾਰ ਜਿਵੇਂ ਅਸੀਂ ਕਹੀਏ ਕੈਨੇਡਾ ਵਿੱਚ ਫਰੀਡਮ ਆਫ ਰਿਲੀਜਨ ਹੈਗਾ, ਪਰ ਕਈ ਵਾਰ ਰਿਲੀਜੀਅਸ ਮੈਟਰ ਕਰਕੇ ਸੁਪਰੀਮ ਕੋਰਟ ਤੱਕ ਵੀ ਪਹੁੰਚ ਕੀਤੀ ਗਈ ਤੁਹਾਡੇ ਵੱਲੋਂ। ਇੱਕ ਇਸ਼ੂ ਅਸੀਂ ਪਹਿਲੇ ਵੀ ਸੁਣਨ 'ਚ ਦੇਖਿਆ, ਉਸ ਦੇ ਬਾਰੇ ਜਾਣਨਾ ਚਾਹਵਾਂਗੇ, ਅਜਿਹੇ ਕਿਹੜੇ ਇਸ਼ੂਜ਼ ਨੇ ਕਿ ਸੁਪਰੀਮ ਕੋਰਟ ਤੱਕ ਜਾਣ ਦੀ ਲੋੜ ਪਈ? ਸੋ ਸੁਪਰੀਮ ਕੋਰਟ ਆਫ ਕੈਨੇਡਾ ਆਪਾਂ ਪਹਿਲਾਂ 3 ਵਾਰ ਜਾ ਚੁੱਕੇ ਸੀਗੇ। ਸਭ ਤੋਂ ਪਹਿਲਾਂ ਤੁਸੀਂ ਜਾਣਦੇ ਹੋ ਕਿ ਵੀ ਗੁਰਬਾਜ ਸਿੰਘ ਮੁਲਤਾਨੀ ਦਾ ਕਿਰਪਾਨ ਦਾ ਕੇਸ, ਉਹ ਸਾਡੇ ਵਾਸਤੇ ਬੜਾ ਮਹੱਤਵਪੂਰਨ ਸੀ। ਇੱਕ ਜੂਇਸ਼ ਕੇਸ ਵਾਸਤੇ ਵੀ ਅਸੀਂ ਸੁਪਰੀਮ ਕੋਰਟ ਗਏ ਹਾਂ, ਐਮ ਸਲੈਮੋ ਕੇਸ ਸੀਗਾ। ਉਸ ਤੋਂ ਬਾਅਦ ਇੱਕ ਲੋਇਓਲਾ ਕੇਸ ਕੈਥਲਿਕ ਹਾਈ ਸਕੂਲ ਦਾ ਸੀਗਾ, ਉਹ ਵੀ ਰਿਲੀਜੀਅਸ ਫਰੀਡਮਸ ਦੇ ਨਾਲ ਸੰਬੰਧਿਤ ਸੀਗਾ। ਅਤੇ ਅਰਲੀਅਰ ਦਿਸ ਮੰਥ ਮੈਂ ਇੱਕ ਜਹੋਵਜ਼ ਵਿਟਨੈਸ ਕੇਸ ਦੇ ਵਿੱਚ, ਉਹਨੂੰ ਹਾਈਵੁੱਡ ਕੇਸ ਕਹਿੰਦੇ ਨੇ, ਉੱਥੇ ਮੈਂ ਪੇਸ਼ ਹੋਇਆ ਸੀ ਸੁਪਰੀਮ ਕੋਰਟ ਆਫ ਕੈਨੇਡਾ। ਉਹ ਕੇਸ ਸੰਖੇਪ ਦੇ ਵਿੱਚ ਮੈਂ ਜੇ ਦੱਸਾਂ ਤਾਂ ਜਹੋਵਜ਼ ਵਿਟਨੈਸ ਕਮਿਊਨਿਟੀ ਨੇ ਇੱਕ ਆਪਣਾ ਮੈਂਬਰ ਖਾਰਜ ਕਰ ਦਿੱਤਾ ਸੀਗਾ ਕਿਉਂਕਿ ਉਹ ਸ਼ਰਾਬ ਪੀ ਕੇ ਆਪਣੇ ਘਰਦਿਆਂ ਨਾਲ ਬਦਸਲੂਕੀ ਕਰ ਰਿਹਾ ਸੀ। ਉਸਨੇ ਕੀ ਕੀਤਾ ਕਿ ਵੀ ਕੋਰਟ ਨੂੰ ਅਪਰੋਚ ਕੀਤਾ ਕਿ ਮੈਨੂੰ ਗਲਤ ਆਪਣੀ ਕਮਿਊਨਿਟੀ ਵਿੱਚੋਂ ਕੱਢਿਆ ਗਿਆ, ਅਤੇ ਕੋਰਟ ਨੇ ਵੀ ਇਸ ਨੂੰ ਜੁਡੀਸ਼ਲ ਰਿਵਿਊ ਕਰਨ ਨੂੰ ਮੰਨ ਲਿਆ। ਕਹਿੰਦੇ ਕਿ ਅਸੀਂ ਇਹਨੂੰ ਰਿਵਿਊ ਕਰਾਂਗੇ ਕਿ ਵੀ ਇਸ ਨੂੰ ਠੀਕ ਤਰ੍ਹਾਂ ਨੋਟਿਸ ਦਿੱਤਾ ਗਿਆ ਜਾਂ ਉਹਨਾਂ ਨੇ ਵਕੀਲ ਦੀ ਉਹਨੂੰ ਸਹੂਲਤ ਦਿੱਤੀ ਕਿ ਨਹੀਂ। ਉਹ ਫਿਰ ਅਪੀਲ ਕੋਰਟ ਅਲਬਰਟਾ ਕੋਰਟ ਆਫ ਅਪੀਲ 'ਤੇ ਗਿਆ ਅਤੇ ਉਹਨਾਂ ਨੇ ਵੀ ਇਹ ਕਿਹਾ ਕਿ ਵੀ ਹਾਂ, ਜਿਸ ਤਰ੍ਹਾਂ ਨੂੰ ਕੱਢਿਆ ਗਿਆ ਕਿ ਅਸੀਂ ਇਸ ਨੂੰ ਰਿਵਿਊ ਕਰ ਸਕਾਂਗੇ, ਇਸ ਨੂੰ ਫਿਰ ਵਿਚਾਰ ਕਰਨ ਵਾਸਤੇ ਕਹਿ ਸਕਾਂਗੇ ਇਸ ਕਮਿਊਨਿਟੀ ਨੂੰ। ਸੋ ਜੇ ਆਪਾਂ ਸਿੱਖ ਪੱਖ ਤੋਂ ਦੇਖੀਏ ਤਾਂ 5 ਪਿਆਰੇ ਕੋਈ ਵੀ ਫੈਸਲਾ ਲੈ ਸਕਦੇ ਨੇ। ਜੇ ਕੋਈ ਗਲਤ ਰਹਿਤ ਅਨੁਸਾਰ ਜਾਂ ਉੱਦਾਂ ਕੋਈ ਗਲਤ ਕਰਦਾ ਹੈ ਤਾਂ ਉਸਨੂੰ ਪਤਿਤ ਗਰਦਾਨ ਕੇ ਸੰਗਤ ਵਿੱਚੋਂ ਬਾਹਰ ਕੱਢਿਆ ਜਾ ਸਕਦਾ ਹੈ। ਕਿਉਂਕਿ ਸਾਨੂੰ ਇਹ ਬਿਲਕੁਲ ਬਰਦਾਸ਼ਤ ਨਹੀਂ ਹੋ ਸਕਦਾ ਜੇ ਕੋਰਟ ਆ ਕੇ ਸਾਨੂੰ ਕਹੇ ਕਿ 5 ਪਿਆਰੇ ਤੁਸੀਂ ਠੀਕ ਨਹੀਂ ਕੀਤਾ, ਤੁਸੀਂ ਫਿਰ ਇਸ 'ਤੇ ਵਿਚਾਰ ਕਰੋ। ਸੋ ਇਸ ਪੱਖ ਨੂੰ ਲੈ ਕੇ ਅਸੀਂ ਉੱਥੇ ਆਰਗੂਮੈਂਟਸ ਦਿੱਤੀਆਂ ਅਤੇ ਇਸ ਦਾ ਜਿਹੜਾ ਫੈਸਲਾ ਹੈਗਾ ਹੈ ਉਹ ਅਗਲੇ ਮਹੀਨੇ ਅਗਲੇ ਸਾਲ ਸੁਣਾਇਆ ਜਾਊਗਾ। ਅਤੇ ਐਟ ਦੀ ਐਂਡ ਆਫ ਦਿਸ ਮੰਥ ਇੱਕ ਹੋਰ ਚਾਰਟਰ ਸੰਬੰਧੀ ਕੇਸ ਦੇ ਵਿੱਚ ਅਸੀਂ ਪੇਸ਼ ਹੋਣਾ ਹੈ। ਸੋ ਲਗਾਤਾਰ ਸਾਡੀਆਂ ਇੱਥੇ ਜਿਹੜੀਆਂ ਪੇਸ਼ੀਆਂ ਹੈਗੀਆਂ ਨੇ ਸੁਪਰੀਮ ਕੋਰਟ ਦੇ ਵਿੱਚ, ਜਦੋਂ ਕੋਈ ਫਰੀਡਮ ਆਫ ਰਿਲੀਜਨਸ ਦਾ ਮਸਲਾ ਹੋਵੇ ਅਸੀਂ ਉੱਥੇ ਜਾਂਦੇ ਹਾਂ। ਯਾਨੀ ਤੁਹਾਡੀ ਆਰਗੇਨਾਈਜੇਸ਼ਨ ਸਿਰਫ ਸਿੱਖਾਂ ਲਈ ਨਹੀਂ ਬਲਕਿ ਹਰ ਕਮਿਊਨਿਟੀ ਲਈ ਓਪਨ ਹੈ? ਬਿਲਕੁਲ ਜੀ। ਸੋ ਆਮ ਤੌਰ 'ਤੇ ਸਾਨੂੰ ਸਿੱਖਾਂ ਦੇ ਹੀ ਮੁੱਦੇ ਆਉਂਦੇ ਨੇ, ਮਸਲੇ ਆਉਂਦੇ ਨੇ, ਪਰ ਅਸੀਂ ਹਰੇਕ ਕਮਿਊਨਿਟੀ ਵਾਸਤੇ ਆਪਾਂ ਖੜ੍ਹੇ ਹੁੰਦੇ ਹਾਂ ਕਿਉਂਕਿ ਜੋ ਬਾਕੀ ਕਮਿਊਨਿਟੀ ਦੇ ਨਾਲ ਹੁੰਦਾ ਆ ਉਹ ਇੱਕ ਨਾ ਇੱਕ ਦਿਨ ਸਾਡੇ 'ਤੇ ਵੀ ਹੋਊਗਾ।
ਇੱਥੇ ਮੈਂ ਬਰੀਫਲੀ ਕਹਿਣਾ ਚਾਹੁੰਦਾ ਕਿ ਇੱਕ ਬੜਾ ਜ਼ਰੂਰੀ ਇੱਕ ਮੁੱਦਾ ਹੈਗਾ ਹੈ ਇੰਟਰਨੈਸ਼ਨਲ ਸਟੂਡੈਂਟਸ ਦਾ, ਉਹ ਇਸ ਤਰ੍ਹਾਂ ਕਿ ਵੀ ਅੱਜ ਕੱਲ੍ਹ ਜਿਹੜੀ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਸਭ ਤੋਂ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਹੀ ਹੋ ਰਹੀ ਹੈ, ਕਿਉਂਕਿ ਲੋਕ ਸਮਝਦੇ ਇਹਨਾਂ ਨੂੰ ਆਪਣੇ ਹੱਕਾਂ ਬਾਰੇ ਨਹੀਂ ਪਤਾ। ਸੋ ਕਿਰਪਾਨ ਕਰਕੇ, ਦਾੜੀ ਕਰਕੇ, ਦਸਤਾਰ ਕਰਕੇ ਲਗਾਤਾਰ ਸਾਨੂੰ ਕੇਸ ਮਿਲ ਰਹੇ ਨੇ ਕਿ ਵੀ ਇਹਨਾਂ ਬੱਚਿਆਂ ਨੂੰ ਮਤਲਬ ਗਲਤ ਟ੍ਰੀਟ ਕੀਤਾ ਜਾ ਰਿਹਾ। ਅਤੇ ਇਹ ਬੜਾ ਜ਼ਰੂਰੀ ਆ ਸਮਝਣਾ ਕਿ ਵੀ ਇੱਥੇ ਸਾਡੇ ਹੱਕ ਹੁੰਦੇ ਨੇ ਕੈਨੇਡਾ ਦੇ ਵਿੱਚ, ਕੋਈ ਤੁਹਾਡੇ ਨਾਲ ਦਾ ਨਹੀਂ ਕਰ ਸਕਦਾ, ਤੁਹਾਡੀ ਇਮੀਗ੍ਰੇਸ਼ਨ ਸਟੇਟਸ 'ਤੇ ਵੀ ਕੋਈ ਫਰਕ ਨਹੀਂ ਪੈਂਦਾ, ਪਰ ਆਪਣੇ ਹੱਕਾਂ ਵਾਸਤੇ ਜ਼ਰੂਰ ਖੜੇ ਹੋਵੋ, ਕਿਉਂਕਿ ਬਿਲਕੁਲ ਕਾਨੂੰਨੀ ਤੌਰ 'ਤੇ ਗਲਤ ਹੁੰਦਾ ਹੈ ਅਤੇ ਤੁਹਾਨੂੰ ਫਾਈਨੈਂਸ਼ੀਅਲ ਕੰਪਨਸੇਸ਼ਨ ਵੀ ਮਿਲ ਸਕਦੀ ਹੈ ਜੇ ਤੁਸੀਂ ਇਸ ਨੂੰ ਅੱਗੇ ਲੈ ਕੇ ਜਾਓ ਇਸ ਕੇਸ ਨੂੰ। ਅਫਗਾਨਿਸਤਾਨ ਦੇ ਸਿੱਖਾਂ ਦੀ ਜੇ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਤੁਸੀਂ ਉਹਨਾਂ ਲਈ ਕੰਮ ਕਰਦੇ ਆ ਰਹੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੂੰ ਕੈਨੇਡਾ ਲਿਆਂਦਾ ਜਾਏ, ਇਹ ਪ੍ਰੋਗਰੈਸ ਜਿਹੜੀ ਹੈਗੀ ਹੈ ਕਿੱਥੋਂ ਤੱਕ ਪਹੁੰਚੀ ਹੈ? ਹਾਂਜੀ, ਸੋ ਲਗਾਤਾਰ ਅਸੀਂ ਤਕਰੀਬਨ 3 ਸਾਲਾਂ ਤੋਂ ਅਫਗਾਨਿਸਤਾਨ ਦੇ ਸਿੱਖਾਂ ਬਾਰੇ ਫਿਕਰਮੰਦ ਹੈਗੇ ਹਾਂ ਅਤੇ ਉਹਨਾਂ ਵਾਸਤੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਈ ਥਿੰਕ 3 ਈਅਰਸ ਅਗੋ ਉਹਨਾਂ ਦਾ ਵਟਸਐਪ 'ਤੇ ਮੈਨੂੰ ਮੈਸੇਜ ਆਇਆ ਸੀ ਕਿ ਸਾਡੀ ਮਦਦ ਕਰੋ, ਕਿ ਸਾਡੀਆਂ ਦੁਕਾਨਾਂ ਬੰਦ ਹੋ ਚੁੱਕੀਆਂ ਨੇ, ਸਾਨੂੰ ਇਸਲਾਮ ਅਪਣਾਉਣ ਵਾਸਤੇ ਕਿਹਾ ਜਾ ਰਿਹਾ ਆ। ਅਤੇ ਉਸ ਟਾਈਮ 'ਤੇ ਪੂਰੀ ਕੋਸ਼ਿਸ਼ ਕੀਤੀ ਕੋਈ ਨਾ ਕੋਈ ਹੈਲਪ ਕਰੇ, ਅਤੇ ਜਦੋਂ ਮਨਮੀਤ ਭੁੱਲਰ ਹੁਣ ਉਹ ਪੂਰੇ ਹੋ ਚੁੱਕੇ ਨੇ, ਉਹਨਾਂ ਨੂੰ ਦੱਸਿਆ ਗਿਆ ਤਾਂ ਉਹਨਾਂ ਨੇ ਆਪਣਾ ਲਾਈਫ ਦਾ ਇੱਕ ਮਿਸ਼ਨ ਬਣਾ ਲਿਆ। ਸੋ ਆਪਣੇ ਅਖੀਰਲੇ 1 ਸਾਲ ਦੇ ਵਿੱਚ ਉਹਨਾਂ ਨੇ ਇਹੋ ਜਿਹਾ ਕੰਮ ਕੀਤਾ ਕਿ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਉਹਨਾਂ ਦੇ ਪੇਪਰ ਬਣਾ ਕੇ ਅਫਗਾਨਿਸਤਾਨ ਦੇ ਉਸ ਇਲਾਕੇ 'ਚੋਂ ਕੱਢ ਕੇ ਪੰਜਾਬ ਲਿਆਂਦਾ ਗਿਆ। ਤਕਰੀਬਨ 200 ਉਹ ਇਨਸਾਨ ਹੈਗੇ ਨੇ, ਤਕਰੀਬਨ 40-50 ਪਰਿਵਾਰ ਨੇ। ਅਤੇ ਉਸ ਤੋਂ ਬਾਅਦ ਅਸੀਂ ਇੱਥੇ ਹੀ ਕੰਮ ਕਰ ਰਹੇ ਹਾਂ ਕਿ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਸਪੋਂਸਰਸ਼ਿਪ ਦਵਾਈ ਜਾਏ ਕੈਨੇਡਾ ਦੀ। ਸੋ UN ਜਿਹੜੇ ਕਾਰਡ ਹੈਗੇ ਨੇ ਉਹਨਾਂ ਦੇ ਉਹ ਬਣਾਏ ਗਏ ਨੇ, ਰੈਫਿਊਜੀ ਕਾਰਡ। ਉਸ ਤੋਂ ਬਾਅਦ ਸਪੋਂਸਰਸ਼ਿਪ ਫੈਮਿਲੀਜ਼ ਜਿਹੜੀਆਂ ਨੇ ਲੋਕਲੀ, ਉਹਨਾਂ ਨਾਲ ਅਸੀਂ ਸੰਪਰਕ ਬਣਾਇਆ ਆ। ਅਤੇ ਸਪੋਂਸਰਸ਼ਿਪ ਸਾਰਾ ਜਿਹੜਾ ਪੈਸਾ ਹੈਗਾ ਸਰਕਾਰ ਵੱਲੋਂ ਨਹੀਂ, ਸਾਡੀ ਕਮਿਊਨਿਟੀ ਵੱਲੋਂ ਹੀ ਗਿਆ ਆ। ਅਤੇ ਉਹਨਾਂ ਦੀਆਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਲੱਗ ਚੁੱਕੀਆਂ ਨੇ, ਅਤੇ ਉਹ ਐਪਲੀਕੇਸ਼ਨਸ ਹੁਣ ਦਿੱਲੀ ਦੇ ਵਿੱਚ ਕੰਸਿਡਰ ਹੋ ਰਹੀਆਂ ਨੇ। ਤੁਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਵੀ ਇਹਨਾਂ ਦੀ ਹਾਲਤ ਦੇਖ ਕੇ, ਇਹਨਾਂ ਦੀ ਸਪੈਸ਼ਲ ਸਰਕਮਸਟੈਂਸ ਦੇਖ ਕੇ ਛੇਤੀ ਤੋਂ ਛੇਤੀ ਉਹਨਾਂ ਨੂੰ ਕੈਨੇਡਾ ਲਿਆਂਦਾ ਜਾਏ। ਅਤੇ ਪਿਛਲੇ ਦਿਨ ਹੀ ਨਵਦੀਪ ਸਿੰਘ ਬੈਂਸ ਜੋ ਮਿਨਿਸਟਰ ਹੈਗੇ ਨੇ ਉਹ ਅਫਗਾਨਿਸਤਾਨ ਦੇ ਇਹਨਾਂ ਸਿੱਖਾਂ ਨੂੰ ਮੈਂ ਸੁਣਿਆ ਮਿਲ ਕੇ ਆਏ ਨੇ। ਸੋ ਇਹ ਪੋਜ਼ਿਟਿਵ ਸਟੈਪ ਲੱਗ ਰਿਹਾ ਹੈ ਅਤੇ ਅਸੀਂ ਉਮੀਦ ਰੱਖਦੇ ਹਾਂ ਕਿ ਛੇਤੀ ਤੋਂ ਛੇਤੀ ਅਫਗਾਨਿਸਤਾਨ ਦੇ ਸਿੱਖ ਇੱਥੇ ਪਹੁੰਚ ਸਕਣਗੇ। ਜੀ, ਅਤੇ ਕੋਈ ਪਰਟੀਕੁਲਰ ਨੰਬਰ ਹੈਗਾ ਕਿ ਕਿੰਨੇ ਨੰਬਰ 'ਚ ਉਹ ਸਿੱਖ ਇੱਥੇ ਪਹੁੰਚਣਗੇ? ਸੋ ਐਗਜੈਕਟ ਨੰਬਰ 200 ਅਤੇ 220 ਦੇ ਵਿੱਚ ਇਸ ਟਾਈਮ 'ਤੇ ਹੈਗਾ ਆ। ਅਤੇ ਉਸ ਹਲਕੇ ਦੇ ਜਿਨ੍ਹਾਂ ਨੇ ਸਾਨੂੰ ਕੋਂਟੈਕਟ ਕੀਤਾ ਸੀ, ਉਹ ਬਹੁਤ ਜ਼ਿਆਦਾ ਪਛੜਿਆ ਹੋਇਆ, ਇੱਕ ਪੇਂਡੂ ਇਲਾਕਾ ਕਹਿ ਸਕਦੇ ਹਾਂ। ਉਹਨਾਂ ਨੇ ਕੋਂਟੈਕਟ ਪਹਿਲਾਂ ਕੀਤਾ ਸੀ ਅਤੇ ਮਨਮੀਤ ਨੇ ਵੀ ਉਸ ਇਲਾਕੇ ਵਿੱਚੋਂ ਹੀ ਸਿੱਖ ਮਤਲਬ ਕੱਢੇ ਸੀਗੇ, ਉਹ ਹੈਲਮੰਡ ਪ੍ਰੋਵਿੰਸ ਨੂੰ ਕਹਿੰਦੇ ਨੇ। ਅਤੇ ਬਾਕੀ ਅਫਗਾਨਿਸਤਾਨ ਦੇ ਵਿੱਚ ਵੀ ਸਿੱਖ ਬਹੁਤ ਰਹਿੰਦੇ ਨੇ ਅਤੇ ਉਹਨਾਂ ਦੀ ਹਾਲਤ ਕੋਈ ਇੰਨੀ ਚੰਗੀ ਨਹੀਂ, ਪਰ ਸਭ ਤੋਂ ਲੋੜਵੰਦ ਸਿੱਖ ਇਹ ਹੈਲਮੰਡ ਪ੍ਰੋਵਿੰਸ ਵਾਲੇ ਜਿਹੜੇ ਸੀਗੇ, ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜੀ, ਜਿਵੇਂ ਤੁਸੀਂ ਦੱਸਿਆ ਕਿ ਇੰਟਰਨੈਸ਼ਨਲ ਸਟੂਡੈਂਟਸ ਦਾ ਮਸਲਾ ਹੈ ਜਾਂ ਫਿਰ ਕਿਸੇ ਨੂੰ ਕਿਰਪਾਨ ਨੂੰ ਲੈ ਕੇ ਜਾਂ ਫਿਰ ਆਪਣੀ ਬੀਅਰਡ ਨੂੰ ਲੈ ਕੇ ਕੋਈ ਮਸਲਾ ਆਉਂਦਾ ਤਾਂ ਤੁਹਾਡੇ ਤੱਕ ਅਪਰੋਚ ਕਰਦੇ ਨੇ। ਇਸ ਤੋਂ ਇਲਾਵਾ ਹੋਰ ਕਿਹੜੇ ਇਸ਼ੂਜ਼ ਤੁਸੀਂ ਦੇਖੇ ਨੇ ਕਿ ਲੋਕ ਕਈ ਵਾਰੀ ਫੇਸ ਤਾਂ ਕਰਦੇ ਨੇ ਪਰ ਸ਼ਾਇਦ ਉਹਨਾਂ ਨੇ ਅਪਰੋਚ ਨਹੀਂ ਕੀਤਾ? ਕੋਈ ਅਜਿਹੇ ਇਸ਼ੂਜ਼ ਨੇ ਜੋ ਤੁਸੀਂ ਐਡਰੈਸ ਕਰਨਾ ਚਾਹੋਗੇ ਕਿ ਜੇ ਉਹਨਾਂ ਨੂੰ ਇਸ ਨਾਲ ਰਿਲੇਟਡ ਕੋਈ ਪ੍ਰੋਬਲਮ ਹੈ ਤਾਂ ਤੁਹਾਨੂੰ ਅਪਰੋਚ ਕਰ ਸਕਦੇ? ਹਾਂਜੀ ਰੁਪਿੰਦਰ ਜੀ, ਸੋ ਮੈਂ ਬੜੇ ਮਾਣ ਨਾਲ ਕਹਿੰਦਾ ਕਿ ਜੋ ਸਾਨੂੰ ਹੱਕ ਅਤੇ ਮਾਣ ਕੈਨੇਡਾ ਦੇ ਵਿੱਚ ਮਿਲਿਆ ਕਿਤੇ ਹੋਰ ਦੁਨੀਆ ਵਿੱਚ ਨਹੀਂ ਸਾਨੂੰ ਇਸ ਟਾਈਮ 'ਤੇ ਮਿਲਦਾ। ਸੋ ਇੱਥੇ ਕੋਈ ਵੀ ਗੱਲ ਸਾਡੇ ਨਾਲ ਹੁੰਦੀ ਹੈ ਨਾ ਤਾਂ ਉਸਦਾ ਹੱਲ ਜ਼ਰੂਰ ਨਿਕਲਦਾ ਆ। ਸੋ ਤੁਹਾਨੂੰ ਦਾੜੀ ਕਰਕੇ ਜਾਂ ਕੜੇ ਕਰਕੇ ਜਾਂ ਕਿਰਪਾਨ ਕਰਕੇ ਕੋਈ ਵੀ ਮਸਲਾ ਆਉਂਦਾ ਹੈ ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਦੂਸਰਾ, ਬੁਲੀਇੰਗ ਦਾ ਮੈਂ ਤੁਹਾਡੇ ਨਾਲ ਪਹਿਲਾਂ ਵੀ ਇਸ ਬਾਰੇ ਗੱਲ ਕਰ ਚੁੱਕਾ ਕਿ ਵੀ 2011 ਵਿੱਚ ਜਦੋਂ ਆਪਾਂ ਸਰਵੇ ਕੀਤਾ ਇੱਥੇ ਬਰੈਂਪਟਨ ਪੀਲ ਦੇ ਵਿੱਚ, 41% ਬੱਚੇ ਕਹਿ ਰਹੇ ਸੀ ਕਿ ਉਹਨੂੰ ਸਿੱਖ ਹੋਣ ਦੇ ਨਾਤੇ ਬੁਲਿੰਗ ਹੋ ਰਹੀ ਹੈ। ਅਤੇ 2016 ਦੇ ਵਿੱਚ ਇਹ ਨੰਬਰ ਹੁਣ ਘੱਟ ਕੇ 27% ਆ ਗਿਆ ਅਤੇ ਇਸ 'ਤੇ ਵੀ ਲਗਾਤਾਰ ਆਪਾਂ ਕੰਮ ਕਰ ਰਹੇ ਹਾਂ। ਸੋ ਕੋਈ ਵੀ ਇਸ ਤਰ੍ਹਾਂ ਦਾ ਮੁੱਦਾ ਆਉਂਦਾ ਹੈ ਤਾਂ ਮੈਂ ਬੇਨਤੀ ਕਰਦਾ ਕਿ ਵੀ ਤੁਹਾਡੇ ਵਿਊਅਰਸ ਜਿਹੜੇ ਨੇ ਉਹ ਜ਼ਰੂਰ ਯਾਦ ਰੱਖਣ ਕਿ ਅਸੀਂ ਬਿਨਾਂ ਕਿਸੇ ਫੀਸ ਤੋਂ ਇਹ ਕੇਸ ਲੜਦੇ ਹਾਂ ਅਤੇ ਆਪਾਂ ਹੈਲਪ ਕਰਦੇ ਹਾਂ। ਬਲਪ੍ਰੀਤ ਜੀ, ਹਾਲ ਹੀ ਵਿੱਚ ਅਸੀਂ ਦੇਖਿਆ ਕਿ ਐਗਜੈਕਟਿਵ ਦੀ ਜਿਹੜੀ ਮੀਟਿੰਗ ਹੋਈ, ਨਵੀਂ ਐਗਜੈਕਟਿਵ ਚੁਣੀ ਗਈ ਹੈ ਸਰੀ ਵਿਖੇ, ਅਤੇ ਇਸ ਵਾਰ ਫੀਮੇਲ ਫੇਸਿਸ ਜ਼ਿਆਦਾ ਵੇਖਣ ਨੂੰ ਮਿਲੇ ਨੇ। ਸੋ ਅਸੀਂ ਬਿਲੀਵ ਕਰਦੇ ਹਾਂ ਕਿ ਜਿਹੜੀਆਂ ਬੀਬੀਆਂ ਨੇ ਉਹ ਸਾਡੀ ਕਮਿਊਨਿਟੀ ਵਿੱਚ ਇੰਨੀਆਂ ਇੰਕਲੂਡ ਨਹੀਂ ਕੀਤੀਆਂ ਜਾਂਦੀਆਂ ਜਿੰਨਾ ਹੋਣਾ ਚਾਹੀਦਾ ਹੈ, ਕਿਉਂਕਿ ਬੀਬੀਆਂ ਜਿਹੜੀਆਂ ਨੇ ਉਹ ਇੱਕ ਵੱਖਰੀ ਸੋਚ, ਇੱਕ ਵੱਖਰੀ ਅਪਰੋਚ ਜਿਹੜੀ ਹੈਗੀ ਹੈ ਉਹ ਲਿਆਂਦੀਆਂ ਨੇ। ਸੋ ਅਸੀਂ ਉਚੇਚਾ ਹੀ ਬੀਬੀਆਂ ਨੂੰ ਕਿਹਾ ਵਾ ਕਿ ਵੀ ਤੁਸੀਂ ਵਿੱਚ ਸਾਡੇ ਸ਼ਾਮਿਲ ਹੋਵੋ। ਇੱਕ ਤਾਂ ਇਹ ਖਾਸ ਗੱਲ ਹੈਗੀ ਕਿ ਸਾਡੇ ਜਿਹੜੇ ਫਾਊਂਡਰਸ ਨੇ ਉਹਨਾਂ ਨੇ 33 ਸਾਲਾਂ ਬਾਅਦ ਮਤਲਬ ਬਿਲਕੁਲ ਲੀਡਰਸ਼ਿਪ ਯੂਥ ਨੂੰ ਦੇ ਦਿੱਤੀ ਹੈ। ਸੋ ਸਾਡੀ ਜਿਹੜੀ ਐਗਜੈਕਟਿਵ 9-ਮੈਂਬਰੀ ਐਗਜੈਕਟਿਵ ਹੈਗੀ ਹੈ ਉਹਦੇ 'ਚ 5 ਸਿੰਘ ਅਤੇ 4 ਕੌਰਾਂ ਮਤਲਬ 4 ਸਿੰਘਣੀਆਂ ਹੈਗੀਆਂ ਨੇ। ਅਤੇ ਉਹਦੇ ਵਿੱਚ ਸਿਰਫ ਹੀ
ਇੱਕ ਜਿਹੜੇ ਮੈਂਬਰ ਹੈਗੇ ਨੇ ਉਹ ਓਲਡਰ ਜਨਰੇਸ਼ਨ ਦੇ ਹੈਗੇ, ਬਾਕੀ 8 ਮੈਂਬਰ ਬਿਲਕੁਲ ਇੱਥੇ ਦੇ ਜੰਪ ਵਾਲੇ, ਇੱਥੇ ਦੇ ਨੌਜਵਾਨ ਹੈਗੇ ਨੇ। ਸੋ ਬੀਬੀਆਂ ਨੂੰ ਅਸੀਂ ਇਨਕਰੇਜ ਕਰਦੇ ਹਾਂ ਕਿ ਵੀ ਕਮਿਊਨਿਟੀ ਦੇ ਵਿੱਚ ਤਦ ਹੀ ਬਦਲਾਅ ਆਉਣਾ ਹੈ ਜੇ ਆਪਾਂ ਸਾਰੀਆਂ ਵੋਇਸਿਸ ਨੂੰ ਇੰਕਲੂਡ ਕਰੀਏ, ਅਤੇ ਬੀਬੀਆਂ ਦਾ ਰੋਲ ਬਹੁਤ ਜ਼ਿਆਦਾ ਹੁੰਦਾ ਹੈ। ਥੈਂਕ ਯੂ ਸੋ ਮਚ ਬਲਪ੍ਰੀਤ ਜੀ, ਤੁਸੀਂ ਆਪਣਾ ਸਮਾਂ ਕੱਟ ਕੇ ਸਾਡੇ ਸਟੂਡੀਓ ਵਿੱਚ ਆਏ ਅਤੇ ਸਾਡੇ ਨਾਲ ਇਹ ਗੱਲਾਂ ਸਾਂਝੀਆਂ ਕੀਤੀਆਂ। ਥੈਂਕ ਯੂ ਸੋ ਮਚ। ਸੋ ਹੈਡਲਾਈਨ ਕੈਨੇਡਾ ਵਿੱਚ ਐਸੀ ਸਾਡੀ ਅੱਜ ਦੀ ਖਾਸ ਪੇਸ਼ਕਸ਼, ਉਮੀਦ ਕਰਦੇ ਹਾਂ ਕਿ ਇਹ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਅਗਲੇ ਹਫ਼ਤੇ ਫਿਰ ਤੋਂ ਮੁਲਾਕਾਤ ਹੋਏਗੀ ਇੱਕ ਨਵੇਂ ਮੁੱਦੇ ਦੇ ਨਾਲ, ਕੁਝ ਨਵੇਂ ਮਹਿਮਾਨਾਂ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।